ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਮੈਂ PSSB ਦੇ ਰਿਜ਼ਲਟ ਦੇ ਰਿਲੇਟਡ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਮੈਂ ਕਿਹਾ ਸੀ ਕਿ PSSB ਟਾਈਪਿੰਗ ਟੈਸਟ ਨੂੰ ਪਾਸ ਕਰਨ ਵਾਲੇ ਕੈਂਡੀਡੇਟਸ ਦੀ ਸੰਖਿਆ 3500 ਤੋਂ 3800 ਦੇ ਵਿੱਚ ਹੈ। ਪਰ ਮੇਰੇ ਕਈ ਦੋਸਤਾਂ ਨੇ ਇਸ ਨੂੰ ਗਲਤ ਠਹਿਰਾਉਂਦੇ ਹੋਏ ਕਿਹਾ ਕਿ ਜੇਕਰ ਇਸ ਦੀ ਕੱਟ ਆਫ 3500 ਤੋਂ 3800 ਦੇ ਵਿਚਕਾਰ ਹੁੰਦੀ ਤਾਂ ਮੇਰੀ ਜਿਹੜੀ ਕਿ ਐਕਸਪੈਕਟਿਡ ਕੱਟ ਆਫ ਵਾਲੀ ਵੀਡੀਓ ਸੀ ਉਸ ਦੇ ਵਿੱਚ 5000 ਤੋਂ ਉੱਪਰ ਦੇ ਵਿਊ ਨਾ ਆਉਂਦੇ। ਮਤਲਬ ਉਹਨਾਂ ਦਾ ਕਹਿਣਾ ਸੀ ਕਿ ਇਸ ਜਿਹੜੀ ਕਿ ਮੈਂ 3500 ਤੋਂ 3800 ਦੀ 3800 ਤੱਕ ਦੇ ਕੈਂਡੀਡੇਟਸ ਪਾਸ ਦੱਸੇ ਹਨ, ਉਹ ਕੈਂਡੀਡੇਟਸ ਇਸ ਤੋਂ ਵੱਧ ਪਾਸ ਹਨ। ਦੋਸਤੋ, ਇਸ ਦੇ ਲਈ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ YouTube ਦੇ ਉੱਪਰ ਵੀਡੀਓਜ਼ ਪੈਂਦੀਆਂ ਹਨ, ਉਸ ਨੂੰ ਸਿਰਫ ਉਹੀ ਕੈਂਡੀਡੇਟਸ ਨਹੀਂ ਦੇਖਦੇ ਜਿਨ੍ਹਾਂ ਨੇ ਇਹ ਟਾਈਪਿੰਗ ਟੈਸਟ ਪਾਸ ਕੀਤਾ, ਕਿਉਂਕਿ 3/2016 ਜਿਹੜੀ ਕਿ ਨੋਟੀਫਿਕੇਸ਼ਨ ਪਈ ਹੋਈ ਹੈ ਉਸ ਦਾ ਵੀ ਟੈਸਟ ਹੋਇਆ ਸੀ। ਉਹ ਕੈਂਡੀਡੇਟਸ ਵੀ ਇਹ ਵੀਡੀਓ ਦੇਖ ਸਕਦੇ ਹਨ। ਅਤੇ ਦੂਸਰੀ ਗੱਲ ਦੋਸਤੋ, ਜੇ ਕੋਈ ਬੰਦਾ ਇੱਕ ਵਾਰ ਇੱਕ ਵੀਡੀਓ ਨੂੰ 2-3 ਵਾਰ ਦੇਖਦਾ ਹੈ ਤਾਂ ਉਸ ਦੇ ਵਿਊਜ਼ ਵੀ 2-3 ਵਾਰ ਹੀ ਕਾਊਂਟ ਹੋਣਗੇ, ਨਾ ਕਿ ਇੱਕ ਵਾਰ। ਇਸ ਕਰਕੇ ਦੋਸਤੋ, ਇਹ ਕਹਿਣਾ ਬਿਲਕੁਲ ਗਲਤ ਹੈ ਕਿ ਇਹ ਵਿਊਜ਼ ਜ਼ਿਆਦਾ ਹੋਣ ਦੇ ਕਾਰਨ 3500 ਤੋਂ 3800 ਦੀ ਸੰਖਿਆ ਦੇ ਵਿਚਕਾਰ ਕੈਂਡੀਡੇਟਸ ਨੇ ਪਾਸ ਨਹੀਂ ਕੀਤਾ। ਦੋਸਤੋ, ਮੈਂ ਤਾਂ ਇਹ ਗੱਲ ਤਾਂ ਪੱਕੀ ਹੈ ਕਿ 3500 ਤੋਂ 3800 ਕੈਂਡੀਡੇਟਸ ਨੇ ਹੀ ਇਹ ਟੈਸਟ ਪਾਸ ਕੀਤਾ ਹੈ। ਅਤੇ ਦੋਸਤੋ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਕਿ ਜੇਕਰ PSSB ਦੇ ਜਿਹੜੇ ਪਾਸ ਹੋ ਜਾਣਗੇ ਕੈਂਡੀਡੇਟਸ, ਉਹ ਇਸ ਦੇ ਵਿੱਚ ਵੱਖੋ ਵੱਖਰੇ 30 ਤੋਂ 32 ਡਿਪਾਰਟਮੈਂਟਸ ਦੇ ਵਿੱਚ ਜੁਆਇਨ ਕਰਨਗੇ। ਇਹ ਡਿਪਾਰਟਮੈਂਟਸ ਦੇ ਲਈ ਜੇਕਰ ਤੁਸੀਂ ਕੋਈ ਵੀਡੀਓ ਚਾਹੁੰਦੇ ਹੋ ਕਿ ਕਿਹੜੇ ਡਿਪਾਰਟਮੈਂਟ ਦੇ ਵਿੱਚ ਵਰਕਲੋਡ ਕਿੰਨਾ ਹੈ ਅਤੇ ਕਿਹੜਾ ਵਰਕ ਡਿਪਾਰਟਮੈਂਟ ਤੁਹਾਨੂੰ ਚੂਜ਼ ਕਰਨਾ ਚਾਹੀਦਾ ਹੈ, ਤਾਂ ਇਸ ਦੇ ਲਈ ਤੁਸੀਂ ਨੀਚੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਜੇਕਰ ਤੁਸੀਂ ਇਹ ਵੀਡੀਓ ਚਾਹੁੰਦੇ ਹੋ ਡਿਪਾਰਟਮੈਂਟ ਦੇ ਰਿਲੇਟਡ। ਦੋਸਤੋ, ਇੱਕ ਹੋਰ ਗੱਲ, ਜੇਕਰ ਜਿਹੜੇ ਦੋਸਤ ਕਹਿ ਰਹੇ ਹਨ ਕਿ ਇਹ ਵੀਡੀਓ ਦੇ ਵਿਊਜ਼ ਦੇ ਮੁਤਾਬਿਕ ਜਿਹੜੇ ਕਿ ਇੱਕ ਪਾਸਡ ਕੈਂਡੀਡੇਟਸ ਪਤਾ ਹੋ ਸਕਦੇ ਹਨ, ਤਾਂ ਦੋਸਤੋ ਜਿਹੜੇ ਤੁਸੀਂ ਪਾਸਡ ਕੈਂਡੀਡੇਟਸ ਹੋ, ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਜਿਸ ਤੋਂ ਪਤਾ ਲੱਗ ਸਕੇ ਕਿ ਕਿੰਨੇ ਕੈਂਡੀਡੇਟਸ ਨੇ ਇਹ ਵੀਡੀਓ ਦੇਖੀ ਹੈ ਜਿਹੜੇ ਕਿ ਪਾਸਡ ਹਨ, ਅਤੇ ਉਹਨਾਂ ਨੂੰ ਵੀ ਪਤਾ ਲੱਗ ਸਕੇ ਜਿਹੜੇ ਕਹਿੰਦੇ ਹਨ ਕਿ 3500 ਤੋਂ ਜ਼ਿਆਦਾ ਕੈਂਡੀਡੇਟਸ ਪਾਸ ਹਨ। ਸੋ ਦੋਸਤੋ, ਮੇਰੀ ਇਹ ਗੁਜ਼ਾਰਿਸ਼ ਹੈ ਕਿ ਤੁਸੀਂ ਜਿਹੜੇ ਵੀ ਕੈਂਡੀਡੇਟਸ ਪਾਸ ਹੋ ਇਸ PSSB ਦੇ ਟੈਸਟ ਦੇ ਵਿੱਚ, ਉਹ ਇਹ ਵੀਡੀਓ ਨੂੰ ਜ਼ਰੂਰ ਲਾਈਕ ਕਰੋ ਅਤੇ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸ ਦੇਣਾ ਕਿ ਤੁਸੀਂ ਡਿਪਾਰਟਮੈਂਟਸ ਦੇ ਰਿਲੇਟਡ ਵੀਡੀਓ ਚਾਹੁੰਦੇ ਹੋ ਜਾਂ ਨਹੀਂ। ਸੋ ਸਤਿ ਸ਼੍ਰੀ ਅਕਾਲ ਦੋਸਤੋ।